ਕੀ ਤੁਸੀਂ ਜਾਣਦੇ ਹੋ ਦੁਨੀਆ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਜਾਣ ਕੇ ਕਿੰਨੀਆਂ ਲੈਂਗੁਏਜ ਬੋਲੀਆਂ ਜਾਂਦੀਆਂ ਹਨ? ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਤੇ ਸਭ ਤੋਂ ਘੱਟ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਕਿਹੜੀ ਭਾਸ਼ਾ ਦੇ ਵਿੱਚ ਸਭ ਤੋਂ ਵੱਧ ਤੇ ਕਿਹੜੀ ਭਾਸ਼ਾ ਦੇ ਵਿੱਚ ਸਭ ਤੋਂ ਘੱਟ ਅੱਖਰ ਹਨ? ਉਹ ਕਿਹੜੀਆਂ ਭਾਸ਼ਾਵਾਂ ਨੇ ਜਿਹੜੀਆਂ ਅੱਜ ਖਤਮ ਹੋਣ ਦੇ ਕਿਨਾਰੇ ਤੇ ਖੜੀਆਂ ਨੇ? ਅਜਿਹੀ ਲੈਂਗੁਏਜ ਬਾਰੇ ਰੌਚਕ ਤੱਥ ਜਾਣਨ ਲਈ ਜੁੜੇ ਰਹੋ ਮੇਰੇ ਨਾਲ। ਮੈਂ ਹਾਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਚੋਟੀ। ਅੱਜ ਦੁਨੀਆ ਦੇ ਵਿੱਚ ਲਗਭਗ 7100 ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਇਹਨਾਂ ਦੇ ਵਿੱਚੋਂ ਸਭ ਤੋਂ ਦਿਲਚਸਪ ਗੱਲ ਤਾਂ ਇਹ ਹੈ ਕਿ ਦੁਨੀਆ ਦੀ ਲਗਭਗ 7.5 ਅਰਬ ਦੀ ਆਬਾਦੀ ਦੇ ਵਿੱਚੋਂ ਸਿਰਫ 3000 ਲੋਕ ਹੀ ਅਜਿਹੇ ਹਨ ਜਿਹੜੀਆਂ ਕਿ 7100 ਭਾਸ਼ਾਵਾਂ ਦੇ ਵਿੱਚੋਂ ਸਿਰਫ 500 ਭਾਸ਼ਾਵਾਂ ਨੂੰ ਬੋਲਦੇ ਹਨ। ਜਾਣੀ ਕਿ ਦੁਨੀਆ ਦੀਆਂ 500 ਅਜਿਹੀਆਂ ਭਾਸ਼ਾਵਾਂ ਜਾਣੀ ਕਿ ਅਜਿਹੀਆਂ ਲੈਂਗੁਏਜ ਨੇ ਜਿਨ੍ਹਾਂ ਨੂੰ ਬੋਲਣ ਵਾਲਿਆਂ ਦੀ ਗਿਣਤੀ ਸਿਰਫ 3000 ਹੈ। ਅੱਜ ਪੂਰੀ ਦੁਨੀਆ ਦੇ ਵਿੱਚ ਕੁਝ ਭਾਸ਼ਾਵਾਂ ਤਾਂ ਅਜਿਹੀਆਂ ਹਨ ਜਿਹੜੀਆਂ ਖਤਮ ਹੋਣ ਦੇ ਬਿਲਕੁਲ ਕਿਨਾਰੇ ਉੱਪਰ ਨੇ। ਇਹ ਭਾਸ਼ਾਵਾਂ ਦੁਨੀਆ ਦੇ ਵਿੱਚੋਂ ਕਦੇ ਵੀ ਖਤਮ ਹੋ ਸਕਦੀਆਂ ਨੇ ਕਿਉਂਕਿ ਇਹਨਾਂ ਨੂੰ ਬੋਲਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਹੈ। ਕੁਝ ਕੁ ਲੋਕ ਹੀ ਅਜਿਹੇ ਨੇ ਜਿਹੜੀਆਂ ਲੈਂਗੁਏਜ ਨੂੰ ਜਾਣਦੇ ਨੇ, ਜਦੋਂ ਮਰ ਜਾਣਗੇ ਉਸ ਤੋਂ ਬਾਅਦ ਇਹ ਭਾਸ਼ਾਵਾਂ ਵੀ ਉਹਨਾਂ ਦੇ ਨਾਲ ਹੀ ਮਰ ਜਾਣਗੀਆਂ। ਇਹਨਾਂ ਖਤਮ ਹੋਣ ਵਾਲੀਆਂ ਭਾਸ਼ਾਵਾਂ ਦੇ ਵਿੱਚੋਂ ਇੱਕ ਭਾਸ਼ਾ ਹੈ ਓਂਗਾਟਾ ਲੈਂਗੁਏਜ। ਇਸ ਭਾਸ਼ਾ ਨੂੰ ਬੋਲਣ ਵਾਲਿਆਂ ਦੀ ਸੰਖਿਆ ਪੂਰੀ ਦੁਨੀਆ ਦੇ ਵਿੱਚ ਸਿਰਫ ਅੱਜ 10 ਹੈ। ਜਾਣੀ ਕਿ ਪੂਰੀ ਦੁਨੀਆ ਦੇ ਵਿੱਚ ਇਸ ਭਾਸ਼ਾ ਨੂੰ ਸਿਰਫ 10 ਲੋਕ ਹੀ ਬੋਲ ਤੇ ਸਮਝ ਸਕਦੇ ਹਨ। ਇਹ ਭਾਸ਼ਾ ਸਾਊਥ ਵੈਸਟ ਇਥੋਪੀਆ ਦੇ ਵਿੱਚ ਸਿਰਫ 10 ਬੁੱਢੇ ਲੋਕਾਂ ਵੱਲੋਂ ਹੀ ਬੋਲੀ ਜਾਂਦੀ ਹੈ ਜਿਨ੍ਹਾਂ ਨੂੰ ਇਹ ਭਾਸ਼ਾ ਆਪਣੇ ਪੁਰਖਿਆਂ ਤੋਂ ਵਿਰਾਸਤ ਦੇ ਵਿੱਚ ਮਿਲੀ ਸੀ। ਇਸ ਤੋਂ ਬਾਅਦ ਆਉਂਦੀ ਹੈ ਨਿਜਰ ਭਾਸ਼ਾ ਜਿਹੜੀ ਕਿ ਸਿਰਫ 6 ਲੋਕਾਂ ਵੱਲੋਂ ਹੀ ਬੋਲੀ ਜਾਂਦੀ ਹੈ। ਇਸ ਭਾਸ਼ਾ ਨੂੰ ਨਾਈਜੀਰੀਆ ਤੇ ਕੈਮਰੂਨ ਦੇ ਬਾਰਡਰ ਦੇ ਉੱਪਰ ਵਸੇ ਹੋਏ ਇੱਕ ਪਿੰਡ ਨਬੀਲਾ ਦੇ ਸਿਰਫ 6 ਲੋਕ ਹੀ ਜਾਣਦੇ ਹਨ। ਇਹਨਾਂ ਲੋਕਾਂ ਦੀਆਂ ਅੱਗੇ ਦੀਆਂ ਪੀੜ੍ਹੀਆਂ ਸਿਰਫ ਮਾਡਰਨ ਭਾਸ਼ਾ ਨੂੰ ਬੋਲਦੀਆਂ ਹਨ ਜਿਸ ਕਰਕੇ ਉਹਨਾਂ ਨੇ ਇਹ ਲੈਂਗੁਏਜ ਸਿੱਖੀ ਹੀ ਨਹੀਂ। ਤੇ ਡੂਮੀ ਨਾਮ ਦੀ ਇੱਕ ਅਜਿਹੀ ਭਾਸ਼ਾ ਵੀ ਹੈ ਜਿਸ ਨੂੰ ਸਿਰਫ ਇੱਕ ਇਨਸਾਨ ਹੀ ਜਾਣਦਾ ਹੈ। ਇਸ ਇਨਸਾਨ ਦੇ ਮਰਨ ਦੇ ਨਾਲ ਇਹ ਭਾਸ਼ਾ ਵੀ ਮਰ ਜਾਵੇਗੀ। ਇੱਥੇ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਪੂਰੀ ਦੁਨੀਆ ਦੀ ਅੱਧੇ ਤੋਂ ਵੱਧ ਆਬਾਦੀ ਤਾਂ 7100 ਭਾਸ਼ਾਵਾਂ ਦੇ ਵਿੱਚੋਂ ਸਿਰਫ 10 ਭਾਸ਼ਾਵਾਂ ਨੂੰ ਹੀ ਬੋਲਦੀ ਹੈ। ਜਾਣੀ ਕਿ ਇਸ ਦੁਨੀਆ ਦੀ 3.5 ਅਰਬ ਦੀ ਆਬਾਦੀ ਤਾਂ ਸਿਰਫ 10 ਭਾਸ਼ਾਵਾਂ ਨੂੰ ਹੀ ਬੋਲਦੀ ਹੈ। ਦੁਨੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਭਾਸ਼ਾ ਬੋਲੀ ਅਤੇ ਪੜ੍ਹੀ ਜਾਂਦੀ ਹੈ ਉਹ ਹੈ ਇੰਗਲਿਸ਼। ਹਾਂਜੀ, ਦੁਨੀਆ ਦੇ ਵਿੱਚ ਇੰਗਲਿਸ਼ ਸਭ ਤੋਂ ਜ਼ਿਆਦਾ ਅੱਜ ਬੋਲੀ ਅਤੇ ਪੜ੍ਹੀ ਜਾਂਦੀ ਹੈ, ਪਰ ਇਸ ਤੋਂ ਪਹਿਲਾਂ ਦੁਨੀਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਬੋਲੀ ਅਤੇ ਪੜ੍ਹੀ ਜਾਣ ਵਾਲੀ ਲੈਂਗੁਏਜ ਸੀ ਉਹ ਚਾਈਨੀਜ਼ ਸੀ। ਉਸ ਤੋਂ ਬਾਅਦ ਸਪੈਨਿਸ਼ ਤੇ 3ਜੇ ਨੰਬਰ ਤੇ ਇੰਗਲਿਸ਼ ਆਉਂਦੀ ਸੀ ਤੇ 4ਥੇ ਨੰਬਰ ਤੇ ਹਿੰਦੀ ਭਾਸ਼ਾ ਆਉਂਦੀ ਸੀ, ਪਰ ਹੁਣ 2022 ਦੇ ਅੰਕੜੇ ਬਦਲ ਚੁੱਕੇ ਹਨ। ਹੁਣ ਦੁਨੀਆ ਦੇ ਵਿੱਚ ਸਭ ਤੋਂ ਵੱਧ ਬੋਲੀ ਅਤੇ ਪੜ੍ਹੀ ਜਾਣ ਵਾਲੀ ਲੈਂਗੁਏਜ ਇੰਗਲਿਸ਼ ਨੰਬਰ 1 ਤੇ ਆ ਗਈ ਹੈ। ਇਸ ਤੋਂ ਬਾਅਦ 2ਜੇ ਨੰਬਰ ਤੇ ਆਉਂਦੀ ਹੈ ਮੈਂਡਰਿਨ ਜਾਨੀ ਕਿ ਚਾਈਨੀਜ਼ ਭਾਸ਼ਾ ਤੇ 3ਜੇ ਨੰਬਰ ਤੇ ਆਉਂਦੀ ਹੈ ਹਿੰਦੀ। ਉਸ ਤੋਂ ਬਾਅਦ 4ਥੇ ਨੰਬਰ ਤੇ ਸਪੈਨਿਸ਼ ਆਉਂਦੀ ਹੈ ਤੇ 5ਵੇਂ ਨੰਬਰ ਤੇ ਫ੍ਰੈਂਚ ਆਉਂਦੀ ਹੈ। ਇਸ ਤੋਂ ਬਾਅਦ 6ਵੇਂ ਨੰਬਰ ਤੇ ਅਰੇਬਿਕ ਜਾਨੀ ਕਿ ਅਰਬੀ ਭਾਸ਼ਾ ਹੈ ਤੇ 7ਵੇਂ ਨੰਬਰ ਤੇ ਇੰਡੀਆ ਦੀ ਹੀ ਇੱਕ ਹੋਰ ਲੈਂਗੁਏਜ ਜਾਨੀ ਕਿ ਬੰਗਾਲੀ ਆਉਂਦੀ ਹੈ। ਇਸ ਤੋਂ ਬਾਅਦ ਰਸ਼ੀਅਨ ਤੋਂ ਬਾਅਦ ਪੋਰਟੁਗੀਜ਼ ਅਤੇ ਪੋਰਟੁਗੀਜ਼ ਤੋਂ ਬਾਅਦ ਇੰਡੋਨੇਸ਼ੀਅਨ ਭਾਸ਼ਾਵਾਂ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਬੋਲੀਆਂ ਜਾਂਦੀਆਂ ਹਨ। ਅੱਜ ਦੇ ਸਮੇਂ ਦੇ ਵਿੱਚ ਇੰਗਲਿਸ਼ ਨੂੰ ਸਕਾਈ ਲੈਂਗੁਏਜ ਵੀ ਕਿਹਾ ਜਾਂਦਾ ਹੈ ਜਾਨੀ ਕਿ ਅਸਮਾਨ ਦੇ ਵਿੱਚ ਜਦੋਂ ਵੀ ਪਾਇਲਟ ਗੱਲ ਕਰਨਗੇ ਤਾਂ ਇੰਗਲਿਸ਼ ਭਾਸ਼ਾ ਦੇ ਵਿੱਚ ਹੀ ਗੱਲ ਕਰਨਗੇ ਚਾਹੇ ਉਹ ਕਿਸੇ ਵੀ ਦੇਸ਼ ਦੇ ਕਿਉਂ ਨਾ ਹੋਣ। ਇਸ ਕਰਕੇ ਹੀ ਸਾਰੇ ਏਅਰਪੋਰਟ ਦੇ ਉੱਪਰ ਵੀ ਇੰਗਲਿਸ਼ ਭਾਸ਼ਾ ਬੋਲਣ ਵਾਲੇ ਹੀ ਲੋਕ ਰੱਖੇ ਜਾਂਦੇ ਹਨ। ਇੱਥੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਇੰਗਲਿਸ਼ ਭਾਸ਼ਾ ਕਿੰਨੀ ਜ਼ਰੂਰੀ ਹੈ। ਹਰ ਇੱਕ ਭਾਸ਼ਾ ਨੂੰ ਬਣਾਉਂਦੇ ਸਮੇਂ ਉਸ ਦੇ ਵਿੱਚ ਅਲੱਗ-ਅਲੱਗ ਅਲਫਾਬੈਟ ਜਾਨੀ ਕਿ ਅਲੱਗ-ਅਲੱਗ ਅੱਖਰ ਹੁੰਦੇ ਹਨ, ਜਿਵੇਂ ਕਿ ਇੰਗਲਿਸ਼ ਦੇ ਵਿੱਚ 26 ਅਲਫਾਬੈਟ ਹਨ ਤੇ ਹਿੰਦੀ ਦੇ ਵਿੱਚ 52 ਅਲਫਾਬੈਟ ਹਨ। ਪਰ ਹਿੰਦੀ ਦੇ ਵਿੱਚ 52 ਅੱਖਰ ਹੋਣ ਦੇ ਬਾਵਜੂਦ ਵੀ ਇਹ ਦੁਨੀਆ ਦੇ ਸਭ ਤੋਂ ਵੱਧ ਅੱਖਰਾਂ ਵਾਲੀ ਭਾਸ਼ਾ ਨਹੀਂ ਹੈ। ਸਭ ਤੋਂ ਵੱਧ ਅੱਖਰ ਜਾਂ ਕਹੀਏ ਸਭ ਤੋਂ ਵੱਧ ਅਲਫਾਬੈਟ ਖਮੀਰ ਭਾਸ਼ਾ ਦੇ ਵਿੱਚ ਹਨ। ਇਸ ਦੇ ਵਿੱਚ 74 ਅਲਫਾਬੈਟ ਹਨ। ਇਹ ਭਾਸ਼ਾ ਕੰਬੋਡੀਆ, ਵਿਅਤਨਾਮ, ਥਾਈਲੈਂਡ, ਲਾਓਸ ਅਤੇ ਚਾਈਨਾ ਦੇ ਵਿੱਚ ਬੋਲੀ ਜਾਂਦੀ ਹੈ। ਇਹ ਦੁਨੀਆ ਦੇ ਵਿੱਚ ਸਭ ਤੋਂ ਘੱਟ ਅੱਖਰਾਂ ਵਾਲੀ ਭਾਸ਼ਾ ਹੈ ਸੈਂਟਰਲ ਰੋਟੋਕਸ। ਇਸ ਦੇ ਵਿੱਚ ਸਿਰਫ 10 ਅੱਖਰ ਹਨ, ਜਾਨੀ ਕਿ ਇਸ ਭਾਸ਼ਾ ਨੂੰ ਬੋਲਣ ਵਾਲੇ ਲੋਕ ਸਿਰਫ 10 ਸ਼ਬਦਾਂ ਦੇ ਵਿੱਚ ਹੀ ਆਪਣਾ ਗੁਜ਼ਾਰਾ ਕਰ ਲੈਂਦੇ ਹਨ। ਇਹ ਭਾਸ਼ਾ ਪਾਪੂਆ ਨਿਊ ਗਿਨੀ ਦੇ ਵਿੱਚ ਬੋਲੀ ਜਾਂਦੀ ਹੈ। ਇਸ ਨੂੰ 4000 ਤੋਂ ਵੱਧ ਲੋਕ ਬੋਲਦੇ ਹਨ। ਅੱਜ ਇੰਡੀਆ ਦੇ ਵਿੱਚ ਲਗਭਗ 121 ਭਾਸ਼ਾਵਾਂ ਹਨ, ਪਰ ਇੰਡੀਆ ਦੇ ਵਿੱਚ 270 ਬੋਲੀਆਂ ਬੋਲੀਆਂ ਜਾਂਦੀਆਂ ਨੇ। ਭਾਸ਼ਾ ਦਾ ਮਤਲਬ ਹੁੰਦਾ ਹੈ ਜਿਹੜੀ ਬੋਲੀ ਲਿਖੀ ਅਤੇ ਪੜ੍ਹੀ ਜਾ ਸਕਦੀ ਹੋਵੇ, ਪਰ ਕੁਝ ਲੋਕਲ ਲੈਂਗੁਏਜ ਵੀ ਹੁੰਦੀਆਂ ਨੇ ਜਿਹੜੀਆਂ ਸਿਰਫ ਬੋਲੀਆਂ ਅਤੇ ਸੁਣੀਆਂ ਜਾ ਸਕਦੀਆਂ ਹਨ। ਉਹਨਾਂ ਨੂੰ ਕਿਸੇ ਅਲੱਗ ਭਾਸ਼ਾ ਦੀ ਕੈਟਾਗਰੀ ਦੇ ਵਿੱਚ ਨਹੀਂ ਗਿਣਿਆ ਜਾਂਦਾ। ਇਸ ਕਰਕੇ ਇੰਡੀਆ ਦੇ ਵਿੱਚ 121 ਭਾਸ਼ਾਵਾਂ ਹਨ ਤੇ 270 ਬੋਲੀਆਂ ਹਨ, ਪਰ ਇੰਡੀਆ ਦੇ ਸੰਵਿਧਾਨ ਨੇ ਸਿਰਫ 22 ਅਫੀਸ਼ੀਅਲ ਲੈਂਗੁਏਜ ਨੂੰ ਹੀ ਮਾਨਤਾ ਦਿੱਤੀ ਹੈ। ਇੱਕ ਅਜਿਹਾ ਸਮਾਂ ਵੀ ਸੀ ਜਦੋਂ ਇੰਡੀਆ ਦੇ ਵਿੱਚ 800 ਤੋਂ ਵੱਧ ਭਾਸ਼ਾਵਾਂ ਬੋਲੀਆਂ ਜਾਂਦੀਆਂ ਸਨ, ਪਰ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲੈਂਗੁਏਜ ਲੁਪਤ ਹੋ ਗਈਆਂ। ਇੰਡੀਆ ਦੇ ਵਿੱਚ ਇੰਨੀਆਂ ਲੈਂਗੁਏਜ ਹੋਣ ਦੇ ਬਾਵਜੂਦ ਵੀ ਇੰਡੀਆ ਸਭ ਤੋਂ ਵੱਧ ਭਾਸ਼ਾਵਾਂ ਵਾਲਾ ਜਾਨੀ ਕਿ ਸਭ ਤੋਂ ਵੱਧ ਲੈਂਗੁਏਜ ਵਾਲਾ ਦੇਸ਼ ਨਹੀਂ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਭਾਸ਼ਾਵਾਂ ਪਾਪੂਆ ਨਿਊ ਗਿਨੀ ਦੇ ਵਿੱਚ ਹੀ ਬੋਲੀਆਂ ਜਾਂਦੀਆਂ ਨੇ। ਪਾਪੂਆ ਨਿਊ ਗਿਨੀ ਨਾਰਥ ਈਸਟ ਆਸਟ੍ਰੇਲੀਆ ਦੇ ਕੋਲ ਇੱਕ ਛੋਟਾ ਜਿਹਾ ਆਈਲੈਂਡ ਹੈ ਤੇ ਆਪਣੇ ਆਪ ਦੇ ਵਿੱਚ ਇਹ ਇੱਕ ਦੇਸ਼ ਹੈ। ਇਹ ਬਹੁਤ ਛੋਟਾ ਦੇਸ਼ ਹੈ, ਪਰ ਇੱਥੇ ਫਿਰ ਵੀ 850 ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਇਸ ਦੇਸ਼ ਦੀ ਸਰਕਾਰ ਨੇ ਇੱਥੋਂ ਦੀ 840 ਭਾਸ਼ਾਵਾਂ ਨੂੰ ਅਫੀਸ਼ੀਅਲੀ ਰੈਕੋਗਨਾਈਜ਼ ਵੀ ਕੀਤਾ ਹੈ। ਅਸੀਂ ਪੰਜਾਬੀ ਦੇ ਵਿੱਚ ਖੱਬੇ ਤੋਂ ਸੱਜੇ ਪਾਸੇ ਨੂੰ ਲਿਖਦੇ ਹਾਂ ਤੇ ਦੁਨੀਆ ਦੀਆਂ ਜ਼ਿਆਦਾਤਰ ਭਾਸ਼ਾਵਾਂ ਵੀ ਖੱਬੇ ਤੋਂ
उर्दू की तुहानू पता है कि दुनिया दे विच दो अजिहियां भी भाषावां ने जिहड़ियां सज्जे तो खब्बे जां खब्बे तो सज्जे नहीं बल्कि उपर तो थले नूं लिखियां जांदियां हन। इह भाषावां हमेशा उपर तो लैके थले नूं लिखियां जांदियां ने ते इस तरह ही इह पढ़ियां जांदियां हन। इह दो लैंग्वेज ने चाइनीज़ अते जैपनीज़। अज जापानी अते चीनी भाषा खब्बे तो सज्जे नूं लिखियां जांदियां ने पर पुराने समें दे विच इह दोनों भाषावां नूं उपर तो थले नूं लिखिया जांदा सी। तुहानूं जाण के हैरानी होवेगी कि साउथ ईस्ट अफ्रीका दे विच इक भाषा बोली जांदी है जिस नूं कुशियन कहिंदे हन। इस भाषा दे विच कोई अक्खर नहीं बल्कि क्लिक साउंड है जाने के इस भाषा नूं टिक टिक करके बोलिया जांदा है। इस भाषा नूं बोलना ते समझना बहुत औखा है पर उत्थों दे लोक इस नूं बखूबी समझ ते बोल लैंदे हन। इस ही भाषा जाने के लैंग्वेज दे बारे कुछ रोचक तत्त तुहानूं साडी वीडियो किदां लगी कमेंट करके जरूर दसना। साडे यूट्यूब दे चैनल जो टीम नूं जरूर सबसक्राइब करना ते फेसबुक दे पेज जो टीम नूं जरूर फॉलो करना। धन्यवाद।